वेलकम स्टूडेंट्स, साडा अज का टॉपिक आ आई टी पॉलिसी फॉर्मूलेशन एंड नैसकॉम। नैसकॉम केंद्र अते राज पद्धर उपर आई टी नीतियां दे निर्माण विच महत्वपूर्ण रोल अदा करती है। नैसकॉम बारे तुसी जानते ही हो। नैसकॉम नीति संशोधन विच एक महत्वपूर्ण ताकत वजो उभरती है। इस विच मंडी अंदर पूंजी निवेश संबंधी नियम, पूंजी तरजीह संबंधी विवाद, विदेशी पूंजी दे लैण देण संबंधी सौखे नियम अते टैलीकॉम दा मुढ़ला ढांचा सुधारना शामिल है। नैसकॉम ने विश्व सॉफ्टवेयर सेवा मार्केट विच विश्व पद्धरी व्यापारक मेलियां अते प्रोग्रामा विच भाग लैके भारत विच सिखण प्रोग्राम आयोजित करवा के भारत दी ब्रांड इमेज कायम कीती है। नैसकॉम दे नीति फॉर्मूलेशन विच हेठ लिखे रोल ने। नंबर एक ते हैगा उद्योगां लई रणनीतिक दिशावां तय करना। नंबर दो ते हैगा उद्योगिक विकास लई नवीआं रणनीतियां। विश्व व्यापार का विकास करने लई रणनीतियां अते सलाह देनी। तो यह कंपनी आ जिहड़ी कि व्यापार विच विश्व व्यापार दे विच भारत की जिहड़ी आ नुमाइंदगी करती है। तो व्यापार दीआं रणनीतियां ने जिहड़ियां ओह उन्हां प्रति सुझाव दिंदी है। केंद्र सरकार ते राज सरकारां नाल सलाहकारी संबंध कायम रखना। तो जिहड़ी इह कंपनी आ इह केंद्र सरकार ते राज सरकार दोनों नाल मिल के काम करती है। तो उन्हां नाल सलाहकारी संबंध कायम करती है कि वह इस तो सलाह लैंदे ने जां इस दे मुताबक जिहड़ियां साडियां सरकारां ने जिहड़ियां ओह फैसलियां दे विच महत्वपूर्ण रोल अदा करदी है नैसकॉम। फिर हैगा भारत के घरेलू आई टी उद्योग के विकास लई लाहेवंद नीतियां अपनाउण नूं उत्साहित करना। तां जिहड़ी नैसकॉम आ उह भारत के डोमैसटिक आई टी उद्योग के विच विकसित आई टी उद्योग नूं विकसित करन लई महत्वपूर्ण नीतियां ने जिहड़ियां उहनां नूं अपनाउण दी सलाह दिंदी है सरकार नूं। वर्कप्लेस ते स्किल वधाउणी ते स्किल नूं टिकाऊ रखना, यह सारिया नीतियां ने जिहड़ियां इह नैसकॉम द्वारा सरकार नूं दित्तियां जांदियां ने, HRD मंत्रालय नूं दित्तियां जांदियां ने। इस तों बाद हैगा सॉफ्टवेयर ते IT सेवावां दे विकास लई भारत नूं इक आउटसोर्सिंग हब बनाउणा। तां सॉफ्टवेयर ते IT सेवावां दा विकास करना भारत दे विच इस जिहड़ी संस्था है उसका टीचा है। ताकि व्यापार आ जिहड़ा भारत दे विचों होके जिहड़े कामे ने जां जिस तरह का भी रिसोर्सिस डिवेलप करने ने भारत दे विचों ओह बन के जाण। फिर है व्यापार मुखी विज्ञानक खोज अते भारतीय विद्यक संस्थावां अते निजी खेत्र विचकार नज़दीकी भाईवाली लई टेक्नोलॉजी पार्कां दी सिरजना नूं उत्साह करना। फिर हैगा नवीआं उद्योगिक सुविधावां खोजण विच सरकार दी मदद करनी। उद्योगिक सुविधावां तों की भाव आ तुहाडा, कि उद्योगां लई होर किहड़े किहड़े बेनीफिट जां किहड़े किहड़े जिहड़े सुधार ने उह हो सकदे ने ताकि उद्योग ने जिहड़े उह सही ढंग नाल चल सकण। मंडी संबंधी जानकारी देण विच भूमिका निभाउणी। तां मंडी दा ट्रेंड की आ, विश्व मंडी की गल करदे आं असीं इत्थे, विश्व जिहड़ी ग्लोबल मार्केट की गल करदे आं, ते उस दी जानकारी जिहड़ी आ नैसकॉम उह दिंदी आ। ते उहदे नाल की आ असीं जिहड़ियां पॉलिसी ने अपने देश दीआं उह सही ढंग नाल असीं बनाने आ। की पॉलिसी बनावांगे इत्थे एजुकेशन दे खेत्र दे विच असीं इस तरह के कामे तैयार करने ने जिहड़े IT नाल लैस होण ते स्किलफुल वर्करस होण।
ਤਾਂ ਕਿ ਜਿਹੜੀ ਵਿਸ਼ਵ ਮੰਡੀ ਆ ਉਹਦੇ ਵਿੱਚ ਉਹਨਾਂ ਦੀ ਹੁਨਰ ਦਾ ਜਿਹੜਾ ਹੈ ਕੀਮਤ ਪੈ ਸਕੇ। ਫਿਰ ਹੈ ਸਮਰਥਾਵਾਂ ਨਿਰਧਾਰਿਤ ਕਰਨ ਵਿੱਚ ਸੂਖਮ ਕਮੀਆਂ। ਸਮਰਥਾਵਾਂ ਮੀਨਸ ਜਿਹੜੇ ਕਾਮੇ ਨੇ, ਹੁਨਰਮੰਦ ਕਾਮੇ ਨੇ, ਉਹਨਾਂ ਦੀਆਂ ਕੀ ਐਬਿਲਿਟੀਜ਼ ਨੇ, ਉਹਨਾਂ ਦੇ ਵਿੱਚ ਕੀ ਸਮਰਥਾਵਾਂ ਨੇ, ਉਹਨਾਂ ਨੂੰ ਦੇਖਣਾ, ਸੂਖਮਤਾ ਨਾਲ ਦੇਖਣਾ, ਉਹਨਾਂ ਦੀਆਂ ਕਮੀਆਂ ਨੂੰ ਪਹਿਚਾਨਣਾ, ਅਤੇ ਫਿਰ ਉਸ ਕਮੀਆਂ ਨੂੰ ਪਹਿਚਾਨਣ ਤੋਂ ਬਾਅਦ ਸਰਕਾਰ ਨੂੰ ਸਲਾਹ ਦੇਣੀ, ਅਤੇ ਇਹਨਾਂ ਦਾ ਹੱਲ ਕਰਨ ਲਈ ਮਾਪਦੰਡ ਲਾਗੂ ਕਰਨ ਉੱਪਰ ਕੰਮ ਕਰਨਾ। ਜਿਹੜੀਆਂ ਕਮੀਆਂ ਵਰਕਰਸ ਦੇ ਵਿੱਚ ਹੈਗੀਆਂ ਨੇ ਉਹਨਾਂ ਨੂੰ ਦੂਰ ਕਰਨ ਲਈ ਪ੍ਰੋਗਰਾਮ ਮਿਥਣਾ, ਜਾਂ ਇਹ ਕਹਿ ਲਓ ਕਿ ਵਰਕਸ਼ਾਪਸ ਜਿਹੜੀਆਂ ਨੇ ਉਹ ਲਗਾਉਣੀਆਂ, ਤਾਂ ਕਿ ਜੋ ਵੀ ਸਾਡੇ ਵਰਕਰਸ ਨੇ ਜਿਹੜੇ ਉਹਨਾਂ ਦੇ ਵਿੱਚ ਕਮੀਆਂ ਹੋਣ ਉਹਨਾਂ ਨੂੰ ਦੂਰ ਕੀਤਾ ਜਾ ਸਕੇ, ਰਿਫਰੈਸ਼ਰ ਕੋਰਸਿਸ ਕਰਵਾ ਕੇ। ਫਿਰ ਹੈ ਡਾਟਾ ਚੋਰੀ ਹੋਣ ਦੀ ਸਮੱਸਿਆ ਅਤੇ ਹੋਰ ਸਾਈਬਰ ਅਪਰਾਧਾਂ ਨੂੰ ਰੋਕਣਾ। ਤਾਂ ਇਹ ਜਿਹੜੀ ਨੈਸਕੋਮ ਆ ਇਹ ਇੰਪੋਰਟੈਂਟ ਡਾਟਾ ਸੁਰੱਖਿਅਤ ਰੱਖਦੀ ਆ, ਚੋਰੀ ਹੋਣ ਦੀ ਸਮੱਸਿਆ ਨੂੰ ਰੋਕਦੀ ਆ, ਅਤੇ ਹੋਰ ਕਈ ਤਰ੍ਹਾਂ ਦੇ ਹੈਕਿੰਗ ਦੇ ਸੰਬੰਧ 'ਚ ਜਿਹੜੇ ਸਾਈਬਰ ਅਪਰਾਧ ਨੇ, ਹੋਰ ਕਈ ਤਰ੍ਹਾਂ ਦੇ ਅਪਰਾਧ ਨੇ ਜਿਹੜੇ ਉਹ ਉਹਨਾਂ ਨੂੰ ਰੋਕਦੀ ਆ ਇਹ, ਜਾਂ ਉਹਨਾਂ ਨੂੰ ਉਹਨਾਂ ਪ੍ਰਤੀ ਸਰਕਾਰ ਨੂੰ ਸੁਚੇਤ ਕਰਦੀ ਆ। ਫਿਰ ਹੈਗਾ ਉਦਯੋਗ ਨੂੰ ਉੱਚ ਗੁਣਵੱਤਾ ਅਤੇ ਘੱਟ ਕੀਮਤ ਦੇ ਕਾਮੇ ਪ੍ਰਦਾਨ ਕਰਨਾ। ਤਾਂ ਇਹ ਬਹੁਤ ਇੰਪੋਰਟੈਂਟ ਗੱਲ ਆ ਕਿ ਸਾਡੀ ਜਿਹੜੀ ਉਦਯੋਗਿਕ ਇਕਾਈ ਆ ਉਸ ਨੂੰ ਸਹੀ ਢੰਗ ਨਾਲ ਚਲਾਉਣ ਲਈ ਜਿਹੜੇ ਕਾਮੇ ਨੇ ਉਹ ਸਹੀ ਹੋਣੇ ਚਾਹੀਦੇ ਨੇ, ਅਤੇ ਜਿਹੜਾ ਕੀਮਤ ਆ ਉਹਨਾਂ ਦੀ ਉਹ ਵੀ ਸਹੀ ਹੋਣੀ ਚਾਹੀਦੀ ਹੈ, ਵਾਜਬ ਕੀਮਤ ਦੇ ਉੱਤੇ ਉੱਚ ਗੁਣਵੱਤਾ ਵਾਲੇ ਕਾਮੇ ਮਿਲ ਸਕਣ। ਇਹਦੇ ਵਿੱਚ ਵੀ ਨੈਸਕੋਮ ਆ ਜਿਹੜਾ ਉਹ ਰੋਲ ਅਦਾ ਕਰਦਾ ਹੈ। ਅੱਗੇ ਨੀਤੀ ਨਿਰਮਾਣ ਅਤੇ ਨੈਸਕੋਮ ਦੇ ਵਿੱਚ ਅਸੀਂ 4-5 ਪੁਆਇੰਟ ਨੇ ਸਾਡੇ ਕੋਲ। ਭਾਰਤੀ ਆਈਟੀ ਉਦਯੋਗ ਬਾਰੇ ਲਿਖਣਾ ਹੈ ਅਸੀਂ, ਤਾਂ ਕੁਸ਼ਚਨ ਤੁਹਾਡਾ ਜਿਹੜਾ ਥੋੜ੍ਹਾ ਜਿਹਾ ਲੈਂਥੀ ਹੋਊਗਾ। ਇਹਦੇ ਰੋਲ ਦੇ ਵਿੱਚ ਭਾਰਤੀ ਆਈਟੀ ਉਦਯੋਗ, ਪਾਲਿਸੀ ਇਸ਼ੂਜ਼, ਨੀਤੀ ਮੁੱਦੇ, ਟਿਕਾਊ ਪਾਉਣ ਲਈ ਨਵੀਂ ਨੀਤੀ, ਅਤੇ ਨੀਤੀਆਂ ਨੂੰ ਲਾਗੂ ਕਰਨ ਵਿੱਚ ਨੈਸਕੋਮ। ਨੈਸਕੋਮ ਨੀਤੀਆਂ ਲਾਗੂ ਕਰਨ ਵਿੱਚ ਦੋ ਤਰ੍ਹਾਂ ਨਾਲ ਕੰਮ ਕਰਦਾ ਹੈ, ਨੌਲੇਜ ਨੈੱਟਵਰਕ ਰਾਹੀਂ, ਸਕਿੱਲ ਫਾਰ ਇੰਪਲਾਇਮੈਂਟ ਰਾਹੀਂ। ਤਾਂ ਇਹਨਾਂ ਨੂੰ ਤੁਸੀਂ 4-5 ਹੈਡਿੰਗ ਨੇ ਜਿਹੜੇ ਐਕਸਟਰਾ, ਤਾਂ ਇਹਨਾਂ ਨੂੰ ਵੀ ਵਿੱਚ ਕੁਸ਼ਚਨ ਦੇ ਐਡ ਕਰਨਾ ਹੈ। ਭਾਰਤੀ ਆਈ ਟੀ ਉਦਯੋਗ ਬਾਰੇ ਲਿਖਣਾ ਹੈ ਪੈਰਾ, ਅਤੇ ਉਸ ਤੋਂ ਬਾਅਦ ਪੋਲਿਸੀ ਇਸ਼ੂਜ਼ ਨੇ, ਭਾਰਤੀ ਆਈ ਟੀ ਜਿਹੜਾ ਉਦਯੋਗ ਆ ਉਹਦੇ ਬਾਰੇ। ਭਾਰਤ ਵਿਸ਼ਵ ਵਿੱਚ 4200 ਨਵੀਆਂ ਕੰਪਨੀਆਂ ਨਾਲ ਤੀਜੇ ਪੱਧਰ 'ਤੇ ਆਉਂਦਾ। ਇਹ ਨੈਸਕੋਮ ਦੇ ਅਹਿਮ ਯਤਨਾਂ ਕਰਕੇ ਹੀ ਸੰਭਵ ਹੋਇਆ, ਕਿਉਂਕਿ ਇੱਥੇ ਨੈਸਕੋਮ ਬਹੁਤ ਇੰਪੋਰਟੈਂਟ ਰੋਲ ਅਦਾ ਕਰਦੀ ਹੈ, ਤਾਂ ਹੀ ਜਿਹੜਾ ਭਾਰਤ ਆ ਉਹ ਵਿਸ਼ਵ ਪੱਧਰ ਦੇ ਉੱਤੇ ਕਾਇਮ ਹੋ ਸਕਿਆ ਹੈ। ਫਿਰ ਮੁੱਢਲੇ ਸਾਲਾਂ ਦਾ ਵਿੱਚ ਨੈਸਕੋਮ ਦਾ ਪ੍ਰਮੁੱਖ ਕੇਂਦਰ ਬਿੰਦੂ ਆਈ ਟੀ ਸੋਫਟਵੇਅਰ ਅਤੇ ਸੇਵਾਵਾਂ ਦਾ ਭਾਰਤ ਵਿੱਚ ਮਹੱਤਵ ਅਤੇ ਸਮਰੱਥਾ ਕਾਇਮ ਕਰਨਾ ਸੀ। ਆਈ ਟੀ ਦਾ ਕੱਲ੍ਹ ਹੋਵੇਗਾ ਇਸ ਦਾ ਮੋਟੋ ਸੀ। ਆਈ ਟੀ ਨੂੰ ਫੈਲਾਉਣਾ ਅਤੇ ਆਈ ਟੀ ਨਾਲ ਇੰਡੀਆ ਨੂੰ ਲੈਸ ਕਰਨਾ ਹੀ ਇਸ ਦਾ ਯਤਨ ਸੀ। ਇਹਨਾਂ ਯਤਨਾਂ ਕਰਕੇ 1990 ਦੇ ਅੰਤ ਵਿੱਚ ਆਈ ਟੀ ਸੋਫਟਵੇਅਰ ਅਤੇ ਸੇਵਾਵਾਂ ਭਾਰਤ ਵਿੱਚ ਆਕਰਸ਼ਕ ਸੈਕਟਰ ਦੇ ਤੌਰ 'ਤੇ ਉੱਭਰੀਆਂ। ਇਹ ਨੌਜਵਾਨਾਂ ਦੀ ਪਹਿਲੀ ਪਸੰਦ ਬਣ ਗਏ। ਵਿਦੇਸ਼ਾਂ ਵਿੱਚ ਬ੍ਰਾਂਡ ਪ੍ਰਫੁੱਲਤ ਕਰਨ ਲਈ ਨੀਤੀ ਮਸਲਿਆਂ ਸੰਬੰਧੀ ਇਹ ਪ੍ਰਭਾਵਸ਼ਾਲੀ ਸਾਬਤ ਹੋਈ, ਪਰੰਤੂ ਇਹ ਛੋਟੀਆਂ ਅਤੇ ਘਰੇਲੂ ਇਕਾਈਆਂ ਲਈ ਬਹੁਤ ਲਾਹੇਵੰਦ ਸਾਬਿਤ ਨਾ ਹੋ ਕੇ ਨਿਰਯਾਤ ਫਾਰਮਾਂ ਲਈ ਮਹੱਤਵਪੂਰਨ ਸਾਬਤ ਹੋਈ। ਭਾਰਤ ਸਰਕਾਰ ਅਤੇ ਨੈਸਕੋਮ ਮਿਲ ਕੇ ਇਸ ਸੰਬੰਧੀ ਕੰਮ ਕਰ ਰਹੇ ਹਨ। ਭਾਰਤ ਸਰਕਾਰ ਨੇ ਆਈ ਟੀ ਐਕਟ 2000 ਰਾਹੀਂ ਯੂਰਪੀ ਯੂਨੀਅਨ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਨਿੱਜਤਾ, ਡਿਜੀਟਲ ਦਸਤਖਤ ਅਤੇ ਸਾਈਬਰ ਜੁਰਮ ਦੀ ਵਿਵਸਥਾ ਦੀ ਧਾਰਾ ਸ਼ਾਮਿਲ ਕੀਤੀ ਹੈ। ਕੁਝ ਪ੍ਰਸਿੱਧ ਅੰਤਰਰਾਸ਼ਟਰੀ ਸੰਸਥਾਵਾਂ ਨਾਲ ਸੰਪਰਕ ਰਾਹੀਂ ਭਾਰਤ ਨੇ ਸਾਫਟਵੇਅਰ ਜਾਂਚ ਮੁਲਾਂਕਣ ਸਮਰੱਥਾ ਨੂੰ ਮਜ਼ਬੂਤ ਕਰਨ ਦਾ ਯਤਨ ਕੀਤਾ ਹੈ। ਤਾਂ ਇਸ ਤਰ੍ਹਾਂ ਨਾਲ ਤੁਸੀਂ ਇਹਦੇ ਵਿੱਚੋਂ
ਜਿਹੜੀਆਂ ਲਾਈਨਾਂ ਨੇ ਆਈਟੀ ਖੇਤਰ ਨਾਲ ਜੁੜੀਆਂ ਹੋਈਆਂ, ਤਾਂ ਤੁਸੀਂ ਇਹ ਪੈਰਾਗ੍ਰਾਫ ਆ ਜਿਹੜਾ ਉਹਦੇ ਵਿੱਚੋਂ ਕੁਛ ਲਾਈਨਾਂ ਨੇ ਜਿਹੜੀਆਂ ਸ਼ਾਰਟ ਕਰਕੇ ਇਹਦੇ ਵਿੱਚ ਐਡ ਕਰਨੀਆਂ ਨੇ। ਤਾਂ ਆਈਟੀ ਸਥਾਪਿਤ ਲਈ HRD ਮੰਤਰਾਲੇ ਨੇ ਕਿਹੜੇ ਕੰਮ ਅਮਲ 'ਚ ਲਿਆਉਂਦੇ ਨੇ? ਪਹਿਲਾਂ ਤੋਂ ਸਥਾਪਿਤ ਇੰਜੀਨੀਅਰਿੰਗ ਕਾਲਜਾਂ ਵਿੱਚ ਕੰਪਿਊਟਰ ਸਾਇੰਸ ਵਿਭਾਗ ਦੀ ਸਥਾਪਨਾ ਕੀਤੀ ਅਤੇ ਵਿਸਥਾਰ ਵਿੱਚ ਮਦਦ। ਪ੍ਰਾਈਵੇਟ ਸੈਕਟਰ ਨੂੰ ਬਿਨਾਂ ਪਬਲਿਕ ਫੰਡ ਦੇ ਸਿੱਖਿਆ ਸੰਸਥਾਵਾਂ ਖੋਲ੍ਹਣ ਵਿੱਚ ਨੀਤੀਆਂ ਨੂੰ ਸੌਖਾ ਤੋਂ ਸਰਲ ਕੀਤਾ। ਪ੍ਰਾਈਵੇਟ ਸੈਕਟਰ ਵਿੱਚ ਇਸ ਕਾਰਨ ਅਨੇਕਾਂ ਇੰਜੀਨੀਅਰਿੰਗ ਕਾਲਜ ਖੁੱਲ੍ਹ ਗਏ। ਫਿਰ ਇੰਜੀਨੀਅਰਿੰਗ ਕਾਲਜਾਂ ਵਿੱਚ IT ਸਿਖਲਾਈ ਸੰਸਥਾਵਾਂ ਦੀ ਗੁਣਵੱਤਾ ਕੰਟਰੋਲ ਕਰਨ ਲਈ AICTE ਅਤੇ ਪ੍ਰਾਈਵੇਟ ਸਿਖਲਾਈ ਸੰਸਥਾਵਾਂ ਨੂੰ ਨਿਯੰਤਰਣ ਕਰਨ ਲਈ ਪ੍ਰਮਾਣਿਕਤਾ ਪ੍ਰਣਾਲੀ ਚਲਾਉਣ ਵਾਲੀਆਂ ਪੇਸ਼ਾਵਰ ਸੰਸਥਾਵਾਂ ਜਿਵੇਂ ਕੰਪਿਊਟਰ ਸੁਸਾਇਟੀਜ਼ ਆਫ ਇੰਡੀਆ ਦੀ ਸਥਾਪਨਾ ਕਰਨਾ। ਪ੍ਰਾਈਵੇਟ ਸੈਕਟਰ ਨੂੰ ਸਿਖਲਾਈ ਸੰਸਥਾਵਾਂ ਖੋਲ੍ਹਣ ਲਈ ਉਤਸ਼ਾਹਿਤ ਕਰਨਾ। ਇਸ ਨਾਲ ਹਰੇਕ ਸਾਲ 1 ਕਰੋੜ ਭਾਰਤੀ ਸਿਖਲਾਈ ਪ੍ਰਾਪਤ ਕਰਦੇ ਹਨ। IT ਸਿਖਲਾਈ ਉਦਯੋਗ ਹਰ ਸਾਲ 1998 ਵਿੱਚ ਬਿਨਾਂ ਕਿਸੇ ਸਰਕਾਰੀ ਛੋਟ ਤੋਂ 10 ਅਰਬ ਰੁਪਏ ਕਮਾਏ। ਅੱਗੇ ਅਸੀਂ ਪੋਲਿਸੀ ਇਸ਼ੂਜ਼ ਕਰਾਂਗੇ, ਤਾਂ ਜਿਹੜੇ ਪੋਲਿਸੀ 90 ਦੀ ਪੋਲਿਸੀ ਇਸ਼ੂ ਨੇ, ਫਿਰ ਟਿਕਾਊਪਣ ਲਈ ਨਵੀਂ ਨੀਤੀ, ਇਹਦੇ ਵਿੱਚ ਕੀ ਸਿਫਾਰਿਸ਼ਾਂ ਕੀਤੀਆਂ ਗਈਆਂ, ਫਿਰ ਨੀਤੀਆਂ ਨੂੰ ਲਾਗੂ ਕਰਨ ਵਿੱਚ ਨੈਸਕੋਮ ਦੀ ਭੂਮਿਕਾ, ਤਾਂ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਨੈਸਕੋਮ ਆ ਭਾਰਤ ਦੇ IT ਸੈਕਟਰ ਵਿੱਚ ਮਹੱਤਵਪੂਰਨ ਰੋਲ ਅਦਾ ਕਰਦੀ ਆ। ਇਹਦੀ ਭੂਮਿਕਾ ਕਰਕੇ ਹੀ ਭਾਰਤ ਆ ਜਿਹੜਾ ਦੁਨੀਆ ਦੀਆਂ ਪਹਿਲੀਆਂ 5-6 ਵੱਡੀਆਂ ਸਮੁਦਾਵਾਂ ਵਿੱਚ ਸ਼ਾਮਿਲ ਹੈ, ਜਿਸ ਦਾ ਅੰਕੜਾ 4200 ਤੋਂ ਵੱਧ ਹੈ ਅਤੇ 2015 ਦੇ ਅੰਤ ਵਿੱਚ 40% ਵਾਧੇ ਵਿੱਚ ਹੈ। ਤਾਂ ਇਸ ਤਰ੍ਹਾਂ ਨਾਲ ਜਿਹੜਾ ਇੰਪੋਰਟੈਂਟ ਕੁਐਸਚਨ ਆ ਤੁਹਾਡਾ ਪੇਪਰਾਂ ਦੇ ਵਿੱਚ, ਤਾਂ ਇਹਦੇ ਸਾਰੇ ਜਿਹੜੇ ਇੰਟਰੋਡਕਸ਼ਨ ਤੋਂ ਲੈ ਕੇ ਰੋਲ ਤੱਕ ਸਾਰਾ ਕੁਛ ਤੁਸੀਂ ਕਰਨਾ ਹੈ। ਤਾਂ ਅੱਜ ਦੀ ਵੀਡੀਓ 'ਚ ਇੰਨਾ ਹੀ ਕਾਫੀ, ਅੱਗੇ ਫਿਰ ਮਿਲਦੇ ਹਾਂ, ਇੰਪੋਰਟੈਂਟ ਕੁਐਸਚਨ ਕਰਾਂਗੇ ਅਸੀਂ। ਓਕੇ, ਥੈਂਕਸ।